ਕਿੱਦਾਂ ਲਾਲੀ? ਨਹੀਂ ਕੀ ਕਰਦਾ ਓਏ? ਘਰੇ ਮਾਤਾ ਨਾਲ? ਕਾਲਾ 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 ਗੱਲ ਕੋਈ ਨੀ। ਹਾਂਜੀ ਹਾਂਜੀ ਕੰਕਰੀਟ ਆ ਗਈ ਆ ਲਾਲੀ। ਖਾਲੀ ਖਾਲੀ ਮੂੰਹ ਖਾਲੀ ਰੋਟੀ ਖਾਲੀ ਉਹ ਹੁਣੇ ਖਾ ਕੇ ਹਟੇ ਆ। ਫਿਰ ਗਿਆ ਥੋੜੇ ਟਾਈਮ ਹੋਇਆ, ਚਾਰ ਹੀ ਵਜੇ ਖਾਲੀ ਕੰਕਰੀਟ ਆ ਗਈ। ਮੈਂ ਫੇਰ ਕਰਦਾ ਕੰਕਰੀਟ ਆ ਗਈ ਕੰਕਰੀਟ ਆ ਗਈ। ਓਏ ਕਰ ਲਈ ਗੱਲ? ਕੀ ਕਹਿੰਦੀ ਮਾਤਾ? ਕੁਛ ਨੀ ਰੋਟੀ ਦਾ ਪੁੱਛਦੇ ਸੀ ਖਾਲੀ। ਠੀਕ ਠਾਕ ਆ ਉਦਾਂ? ਠੀਕ ਆ ਠੀਕ ਆ। ਰੋਟੀ ਦਾ ਕੀ ਪੁੱਛਦੇ ਸੀ? ਰੋਟੀ ਦਾ ਮੈਂ ਕਹਿਤਾ ਉਦੀ ਖਾਲੀ। ਮਾਮਾ ਰੋਟੀ ਤਾਂ ਸਵੇਰ ਦੀ ਨੀ ਖਾਧੀ, ਆਪਾਂ ਚਾਰ ਵੱਜ ਗਏ, ਤੂੰ ਕਦੇ ਕਹਿਤਾ ਖਾਲੀ? ਹੁਣ ਕੀ ਕਰਨਾ ਸੀ, ਕਹਿਣਾ ਸੀ ਉਹ ਫਿਰ ਰੋਣ ਲੱਗ ਪੈਂਦੀ ਮੰਮੀ। ਕਿਉਂ ਤੂੰ ਝੂਠ ਕਿਉਂ ਬੋਲਿਆ ਮਾਤਾ ਨੂੰ? ਤੁਸੀਂ ਭਾਜੀ ਫਿਰ ਕਹਿਣਾ ਪੈਂਦਾ, ਫਿਰ ਤਾਂ ਨਹੀਂ ਫਿਰ ਮੰਮੀ ਰੋਣ ਲੱਗ ਪੈਂਦੀ ਕਿ ਰੋਟੀ ਨੀ ਹਜੇ ਤੱਕ ਖਾਧੀ। ਇੱਥੇ ਜਿੱਦਾਂ ਇਹ ਤੁਸੀਂ ਦੇਖਿਓ, ਇੱਥੇ ਆਪਾਂ ਰਹਿੰਦੇ ਹਾਂ, ਇਸ ਕੰਟਰੀ ਨੇ ਆਪਾਂ ਨੂੰ ਪੈਸਾ ਦੇ ਕੇ ਆਪਣੇ ਤੋਂ ਸਾਰਾ ਸਾਰਾ ਕੁਛ ਲਿਆ, ਰੋਟੀ ਖੋਲੀ, ਘਰ ਦੇ ਖੋਲੇ, ਸਾਰਾ ਕੁਛ ਹੀ ਖੋਲਿਆ ਲਾਲੀ। ਇੰਡੀਆ ਸੀ ਰੋਟੀ ਤਾਂ ਮਿਲਦੀ ਸੀ ਟਾਈਮ ਨਾਲ, ਸਹੀ ਗੱਲ ਆ। ਪੈਸੇ ਚਾਹੇ ਥੋੜੇ ਸੀ ਪਰ ਰੋਟੀ ਤਾਂ ਤਿੰਨ ਟਾਈਮ ਵਧੀਆ ਦਿੰਦੇ ਸੀ ਘਰ ਦੇ। ਇੱਥੇ ਜਿੰਨਾ ਪੈਸਾ ਕਮਾਉਣ ਲੱਗ ਪਏ, ਇਹਨਾਂ ਨੇ ਰੋਟੀ ਖੋਲੀ, ਸਹੀ ਗੱਲ, ਘਰ ਦੇ ਖੋਲੇ, ਭੈਣ ਭਰਾ ਖੋਲੇ, ਸਾਰਾ ਕੁਛ ਹੀ ਖੋਲਿਆ। ਪੈਸਾ ਕਮਾਈ ਦਾ, ਰੋਟੀ ਕਿੱਦਾਂ ਦੀ ਖਾਈ ਦੀ, ਦੋ ਦੋ ਦਿਨ ਦੀ ਬੇਹੀ ਰੋਟੀ ਖਾਈ ਦੀ ਆਪਾਂ, ਹਨਾ। ਮੈਂ ਹੁਣ ਬਾਹਰ ਰਹਿਣ ਵਾਲੀ ਜੋਬ ਹੀ ਛੱਡ ਦੇਣੀ। ਇਹ ਛੱਡ ਦੇਣੀ ਜੋਬ? ਮੈਂ ਕੋਈ ਦੇਖੇ ਕੰਮ ਵੀ ਭਾਰ ਆਇਆ, ਹਨਾ, ਰੋਟੀ ਵੀ ਟਾਈਮ ਨਾਲ ਨਹੀਂ ਮਿਲਦੀ ਹੈਗੀ ਖਾਣ ਨੂੰ। ਚੱਲ ਕੋਈ ਨਹੀਂ।